The Turban Traveller de Prayojak ne World Punjabi Organization. Let's give a big hand to Amarjeet Singh Chawla. This has never ever happened in the world before that. And I think everything will go well and Amarjeet Singh Chawla is going to create a beautiful world record with this drive. I, on behalf of Government of India and on the behalf of the six governments, welcome Amarjeet Singh to the whole India. The whole country is waiting for you. Thank you. So finally, our journey started. We left from Noida. We are crossing Ghaziabad. और जाना में बिजनौर है, हल्दौर. इनफैक्ट मौसम बहुत अच्छा है, टेम्परेचर डाउन है, बारिश के पूरे पूरे आसार हैं. मुझे लगता है रास्ते में बारिश मिलेगी हमें, थोड़ी मिले तो अच्छा है, ज़्यादा नहीं होनी चाहिए यार. सो या आई एम वेरी पॉजिटिव एंड माय वाइफ इज़ विद मी, तो एक जो उत्साह है डबल है. दिल्ली तो असी तकरीबन 100 किलोमीटर का सफ़र तय करके इस वक्त वैस्टर्न यूपी के बॉर्डर से असी एंटर कर रहे हैं. तो तुसी देख सकते हो मेरे पिछे जिहड़ा बॉर्डर हैगा, इहदे उत्ते 85 रुपीज टोल टैक्स लग्या, जिहड़ा कि असी इस जर्नी का सब तो पहला टोल टैक्स पे किया है. तो मैं तुम्हें दिखाना कि गड्डी के साढ़े नेड़े काफ़ी सारे लोग खलोते हैं. ये आपको गाड़ी कैसे लगी? बहुत बढ़िया है साहब. इससे पहले आपने कोई ऐसी गाड़ी देखी है जो इतने लंबे सफ़र पर गई हो? नहीं सर, पहली बार. पहली बार देख रहे हैं. तो यहाँ पर जितने लोग खड़े हुए हैं, मेरे ख्याल से इस तरह की गाड़ी उन्होंने पहली दफा ही देखी है. जी जी जी. और इस गाड़ी से क्या समझ में आ रहा है आपको कि ये गाड़ी क्या कर रही है? सर, ये धार्मिक यात्रा है शायद, ऐसा लग रहा है. आपने बिल्कुल ठीक कहा, ये धार्मिक यात्रा है. गुरु नानक देव जी अपने जीवन में 28 साल उन्होंने यात्रा की और देश विदेश घूमे. वो यात्रा उन्होंने पैदल की थी और हम उनको एक सम्मान देने के लिए वो यात्रा इस गाड़ी के द्वारा कर रहे हैं. 50,000 किलोमीटर हिंदुस्तान के 29 जो स्टेट्स हैं और 6 नेबरिंग कंट्रीज में. तो आपको कैसा लग रहा है इस पे? बहुत अच्छा लग रहा है, इससे अच्छी तो बात ही नहीं हो सकती. सो लोगों का कहना है जी उन्होंने बहुत चंगा लग रहा है, तो लोग बड़े उत्साहित ने इस चीज़ को देख के. तो साड़ी जर्नी का जो मकसद है, मैं लग रहा है कि लोग इस जुड़ते जा रहे हैं. तो साड़ा मकसद ही है लोगों को जोड़ना, तो लोगों को दसना गुरु नानक देव जी के बारे में, उन्होंने यात्रा के बारे. मैं अपनी तरफ से आपको थोड़े से आम देना चाहता हूँ. बहुत बहुत शुक्रिया. ले लीजिए, मैं देता हूँ. यह होंगे प्यार लोगों का, जरा कि अनकंडीशनल है, लोग तो प्यार करते हैं, तो जुड़ना चाहते हैं. बहुत बहुत धन्यवाद आप. जी नहीं, शुक्रिया साहब. थैंक यू. आप लोग हमारे बहुत वो करते हो. थैंक यू. इधर कहाँ जा रहे हो सरदार जी? ये हम जा रहे हैं जहाँ गुरु नानक देव जी गए थे. अच्छा, उनकी यात्रा पे. जहाँ जहाँ गए थे वो पैदल गए थे, हम उसकी यात्रा कर रहे हैं. चलो इंशाल्लाह. आपसे दुआ की दरख्वास्त. थैंक यू. थैंक यू. आपके लिए भी दुआ करेंगे. मानवता का संदेश जिहड़ा साहिब श्री गुरु नानक देव जी ने दिता सीगा, अज उहदा जीता जागता उदाहरण साढ़े सामने सीगा. यह बंदा जिहड़ा कि सानू क्रॉसिंग ते मिलिया, जिन्हें सानू अम भेट किए, यह मुसलमान सीगा. हिंदू मुसलमान सिख ईसाई किसी धर्म में कोई फर्क नहीं है. जब लोग थोड़े नाल जुड़ना शुरू कर देन, इहदा मतलब यह होंदा है कि वो आपस में भेदभाव नहीं रखते. तो बड़ा ही आनंद आया है देख के.
ਤੇ ਸਮਝ ਗਏ ਕਿ ਖਾਲੀ ਅਸੀਂ ਨਹੀਂ ਹੈਗੇ ਹਾਂ, ਹੋਰ ਵੀ ਬਥੇਰੇ ਬੰਦੇ ਨੇ ਜਿਹੜੇ ਕਿ ਇਸ ਫਿਲਾਸਫੀ 'ਚ ਬਿਲੀਵ ਕਰਦੇ ਨੇ। ਸੋ ਮੈਂ ਬਹੁਤ ਥੈਂਕਫੁਲ ਹਾਂ ਉਸ ਬੰਦੇ ਦਾ ਜਿਹਨੇ ਸਾਨੂੰ ਇੰਨਾ ਪਿਆਰ ਦਿੱਤਾ, ਅਤੇ ਮੈਂ ਆਪਣੀ ਫੀਲਿੰਗਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਸ ਵਕਤ ਅਸੀਂ ਹੈਗੇ ਹਾਂ ਬਿਜਨੌਰ ਦੇ ਇਸ ਸ਼ਕਤੀ ਚੌਰਾਹੇ 'ਤੇ, ਅਤੇ ਮੇਰੇ ਨਾਲ ਨੇ ਗੁਰਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਇਆਂ ਨੂੰ ਆਖਦੇ ਹਾਂ ਅੰਕਲ ਜੀ ਦਾ, ਜਿਹੜੇ ਕਰੂ ਮੈਂਬਰ ਸਾਥ ਆਏ ਨੇ ਸਾਰਿਆਂ ਦਾ ਜੀ ਆਇਆਂ ਨੂੰ, ਜ਼ਿਲ੍ਹਾ ਬਿਜਨੌਰ ਦੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੀ ਬੜੇ ਪ੍ਰੇਮੀ ਨੇ, ਇਹਨਾਂ ਨੂੰ ਜੇ ਪਤਾ ਲੱਗਿਆ ਕਿ ਅਸੀਂ ਇੱਥੋਂ ਗੁਜ਼ਰ ਰਹੇ ਹੈਗੇ ਹਾਂ, ਇਹਨਾਂ ਨੇ ਸਾਡੇ ਸਮਾਨ ਹੀ ਸਾਰੇ ਬੰਦੇ ਇਕੱਠੇ ਹੋਏ ਇੱਥੇ, ਅਤੇ ਸਾਨੂੰ ਉਹਨਾਂ ਨੇ ਹਾਰ ਪਵਾਏ। ਹੁਣ ਅਸੀਂ ਇੰਨੇ ਇਸ ਕਾਬਿਲ ਨਹੀਂ ਹੈਗੇ ਹਾਂ ਹਾਰਾਂ ਦੇ, ਲੇਕਿਨ ਇਹਨਾਂ ਦਾ ਸਨਮਾਨ ਹੈਗਾ, ਇਹਨਾਂ ਦਾ ਮਾਣ ਜਿਹੜਾ ਸਾਨੂੰ ਦਿੱਤਾ ਹੈਗਾ, ਬਹੁਤ ਪ੍ਰੇਮ ਮਿਲਿਆ ਸਾਨੂੰ। ਅਤੇ ਅੱਗੇ ਹੁਣ ਇਹਨਾਂ ਦੇ ਅਸੀਂ ਪਿੰਡ ਚੱਲੇ ਹੈਗੇ ਹਾਂ, ਅਤੇ ਹਲਦੌਰ ਸਾਹਿਬ ਅਸੀਂ ਹੁਣ ਇੱਥੋਂ ਹਲਦੌਰ ਸਾਹਿਬ 20 ਕਿਲੋਮੀਟਰ ਹਲਦੌਰ ਸਾਹਿਬ ਹੈਗਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਨੇ, ਔਰ ਆਪਣੇ ਉਦਾਸੀ ਦੇ ਟਾਈਮ ਘੱਟ ਤੋਂ ਘੱਟ 4 ਜਾਂ 5 ਦਿਨ ਉੱਥੇ ਰਹੇ ਸੀ, ਜਿੱਥੇ ਕਾਰ ਸੇਵਾ ਹੋਈ ਹੈ। ਬਾਬਾ ਹਰਬੰਸ ਸਿੰਘ ਜੀ ਜੋ ਦਿੱਲੀ ਵਾਲੇ ਨੇ, ਉਹਨਾਂ ਨੇ ਕਾਰ ਸੇਵਾ ਕਰਾਈ ਹੈ ਇਤਿਹਾਸਿਕ ਗੁਰਦੁਆਰਾ ਸਾਹਿਬ ਉੱਥੇ, ਅਤੇ ਉੱਥੋਂ ਜਾਣਗੇ ਖਾਸਪੁਰੇ ਔਨ ਦਾ ਰੋਡ, ਅਤੇ ਫਿਰ ਨੂਰਪੁਰ ਜਿੱਥੇ ਕਾਫੀ ਦਿਨਾਂ ਮਤਲਬ ਕੱਲ੍ਹ ਤੋਂ ਸੰਗਤ ਵੇਟ ਕਰ ਰਹੀ ਹੈ ਅੰਕਲ ਜੀ ਦਾ, ਉੱਥੇ ਜੀ ਆਏ ਨੂੰ ਆਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਰੂ ਨਾਨਕ ਬਾਗ ਹਲਦੌਰ ਸਾਹਿਬ ਵਿੱਚ, ਅਤੇ ਸੰਗਤ ਇੱਥੇ ਕਾਫੀ ਸਾਰੀ ਖੜ੍ਹੀ ਹੈ ਸਾਡੇ ਨਾਲ। ਇਹ ਮੇਰੇ ਖਿਆਲ ਬਿਜਨੌਰ ਡਿਸਟ੍ਰਿਕਟ ਵਿੱਚ ਆਉਂਦਾ ਹੈ, ਅਤੇ ਇਹ ਗੁਰੂ ਦੀ ਜਿਹੜਾ ਸਥਾਨ ਹੈਗਾ, ਗੁਰੂ ਜੀ ਇੱਥੇ ਆਏ ਸੀ, ਅਤੇ ਇਹਦਾ ਪੂਰਾ ਤਫਸੀਲ ਨਾਲ ਬਿਓਰਾ ਜਿਹੜਾ ਹੈਗਾ ਉਹ ਸਾਨੂੰ ਥੋੜ੍ਹੀ ਦੇਰ ਬਾਅਦ ਗਿਆਨੀ ਜੀ ਦੇਣਗੇ, ਅਤੇ ਅਸੀਂ ਹੁਣ ਗੁਰਦੁਆਰੇ ਵਿੱਚ ਅੰਦਰ ਜਾ ਰਹੇ ਹਾਂ। ਵਾਹਿਗੁਰੂ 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 ਵਾਹਿਗੁਰੂ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਤੇਹਾ ਕੋਏ ਨਾ ਸੂਝਈ ਤੇਹਾ ਕੋਏ ਨਾ ਸੂਝਈ ਜੇ ਤਿਸ ਗੁਣ ਕੋਈ ਕਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਇਹ ਜਿੱਥੇ ਸੰਗਤ ਵਿਰਾਜਮਾਨ ਹੈ ਜੀ, ਇਹ ਗੁਰਦੁਆਰਾ ਹੈ ਗੁਰਦੁਆਰਾ ਸ੍ਰੀ ਗੁਰੂ ਨਾਨਕ ਬਾਗ ਹਲਦੌਰ ਸਾਹਿਬ, ਅਤੇ ਇਹ ਡਿਸਟ੍ਰਿਕਟ ਬਿਜਨੌਰ ਦੇ ਵਿੱਚ ਵਿਰਾਜਮਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਉਦਾਸੀ ਦੇ ਵੇਲੇ ਜਦੋਂ ਹਰਿਦੁਆਰ ਪੰਡਤਾਂ ਨੂੰ ਗਿਆਨ ਦਿੱਤਾ, ਅਤੇ ਪੰਡਤਾਂ ਨੂੰ ਗਿਆਨ ਦੇ ਕੇ ਅੱਗੇ ਆਏ। ਇੱਕ ਹੋਰ ਸਥਾਨ ਹੈ ਹਰਿਦੁਆਰ ਜ਼ਿਲ੍ਹੇ ਦੇ ਵਿੱਚ ਬਿਜਨੌਰ ਬਾਰਡਰ 'ਤੇ ਹੀ ਗੈਂਡੀ ਖਾਤਾ ਸਾਹਿਬ, ਜਿੱਥੇ 3 ਮਹੀਨਾ ਬਾਬਾ ਨਾਨਕ ਜੀ ਉੱਥੇ ਰਹੇ ਅਤੇ ਬਾਉਲੀ ਸਾਹਿਬ ਬਣਵਾਈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਨਜੀਬਾਬਾਦ ਤੋਂ ਚੱਲਦੇ ਹੋਏ ਇੱਥੇ ਹਲਦੌਰ ਸਾਹਿਬ ਪਹੁੰਚੇ। ਹਲਦੌਰ ਸਾਹਿਬ ਜਿਹੜਾ ਹੈਗਾ ਇੱਕ ਰਾਜਾ ਕਮਲ ਲੈਨ ਜੀ ਦੀ ਰਿਆਸਤ ਸੀ, ਅਤੇ ਰਾਜੇ ਹੋਏ ਨੇ ਰਾਜਾ ਕਮਲ ਲੈਨ ਜੀ। ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ, ਇੱਥੇ ਰਾਜੇ ਦੇ ਪਸ਼ੂ ਵਾੜਾ ਸੀ, ਇੱਥੇ ਰਾਜੇ ਦੇ ਪਸ਼ੂ ਅਤੇ ਪਸ਼ੂਆਂ ਦੀ ਮਤਲਬ ਸੇਵਾ ਸੰਭਾਲ ਹੁੰਦੀ ਸੀ, ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਇੱਕ ਬਾਗ ਵੀ ਸੀ ਰਾਜੇ ਦਾ, ਅਤੇ ਪਸ਼ੂ ਵਾੜੇ ਦਾ ਜਿਹੜਾ ਬਾਗ ਸੀ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ ਹੁਣੀ ਉਹਨਾਂ ਨੇ ਆਪਣਾ ਆਸਣ ਲਾਇਆ ਅਤੇ ਰਹੇ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਤਸੰਗ ਕੀਤਾ, ਸੰਗਤ ਨੂੰ ਗਿਆਨ ਦਿੱਤਾ, ਅਤੇ ਰਾਜਾ ਬੜਾ ਪ੍ਰਸੰਨ ਹੋਇਆ, ਅਤੇ ਰਾਜੇ ਕਮਲ ਲੈਨ ਨੇ ਆਪ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ, ਅਤੇ ਦਰਸ਼ਨ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਰਾਜੇ ਕਮਲ ਲੈਨ ਨੂੰ ਅਤੇ ਇੱਥੋਂ ਦੀ ਸੰਗਤਾਂ ਨੂੰ ਅਸੀਰਵਾਦ ਦਿੱਤਾ, ਅਸੀਸ ਦਿੱਤੇ ਕਿ ਜਿਸ ਤਰ੍ਹਾਂ ਸੰਗਤ ਹਰਿਦੁਆਰ ਜਾ ਕੇ ਦਰਸ਼ਨ ਕਰੂਗੀ, ਉਸ ਤਰ੍ਹਾਂ ਹੀ ਇਸ ਇਲਾਕੇ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੋਹਣਾ ਸਥਾਨ ਬਣੂਗਾ, ਅਤੇ ਸੰਗਤਾਂ ਦਰਸ਼ਨ ਮੇਲੇ ਕਰਕੇ ਆਪਣੇ ਦੁੱਖ ਦੂਰ ਕਰੂਗੀ, ਅਤੇ ਸੰਗਤਾਂ ਦੀ ਮੁਰਾਦਾਂ ਪੂਰੀਆਂ ਹੋਣਗੀਆਂ। ਗੁਰੂ ਸਾਹਿਬ ਜਿਹੜੇ ਸੀ ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਸੰਦੇਸ਼ ਬੜਾ ਸਿੱਧਾ ਅਤੇ ਬੜਾ ਸੁੱਚਾ ਸੀਗਾ। ਇਨਸਾਨ ਨੂੰ ਇਨਸਾਨ ਸਮਝੀਏ, ਮਾਨਸ ਕੀ ਜਾਤ ਦੇ ਕੇ ਸਭੇ ਪਹਿਚਾਨਵੋ, ਉਸ ਮਹਾਂਵਾਕ ਦੀ ਇਸ ਵਕਤ ਇਸ ਇਲਾਕੇ 'ਚ ਬੜੀ ਸਖਤ ਲੋੜ ਹੈਗੀ। ਇੱਥੇ
ਅਲੱਗ ਅਲੱਗ ਕੌਮ ਦੇ ਅਲੱਗ ਅਲੱਗ ਜਿਹੜੀ ਅਸੀਂ ਸਿੰਗਲੀਏ ਸਿੱਖ ਨੇ, ਬਿਜਨੌਰੀਏ ਨੇ, ਇਸ ਤਰੀਕੇ ਦੇ ਹੋਰ ਬੜੇ ਸਾਰੇ ਇਸ ਤਰ੍ਹਾਂ ਸਿੱਖ ਭਰਾ ਨੇ, ਸਾਡੇ ਸਿੱਖ ਵੀਰ ਨੇ, ਬੰਜਾਰੇ ਸਿੱਖ ਨੇ, ਜਿਨ੍ਹਾਂ ਨੂੰ ਮਦਦ ਦੀ ਲੋੜ ਹੈਗੀ, ਜਿਹੜੇ ਕਿ ਮੇਨ ਸਟ੍ਰੀਮ ਤੋਂ ਇਸ ਵਕਤ ਜਿਹੜੇ ਨੇ ਉਹ ਹਟੇ ਹੋਏ ਨੇ, ਕਿਉਂਕਿ ਅਸੀਂ ਸਾਡੀ ਆਪਣੀਆਂ ਗਲਤੀਆਂ ਹੋਣਗੀਆਂ, ਹੋ ਸਕਦਾ ਹੈ, ਜਿਸ ਕਰਕੇ ਅਸੀਂ ਉਹਨਾਂ ਨੂੰ ਉਹ ਦਰਜਾ ਨਹੀਂ ਦਿੱਤਾ ਜੋ ਕਿ ਸਾਨੂੰ ਦੇਣਾ ਚਾਹੀਦਾ ਸੀਗਾ। ਅਤੇ ਮੇਰੀ ਬੇਨਤੀ ਹੈ, ਜਿਹੜਾ ਕੋਈ ਵੀ ਬੰਦਾ ਇਹ ਪ੍ਰੋਗਰਾਮ ਦੇਖ ਰਿਹਾ ਹੈਗਾ, ਅਤੇ ਜਿੰਨੀ ਕੀ ਵੀ ਸਾਨੂੰ ਅਸੀਂ ਉਹਨਾਂ ਲਈ ਮਦਦ ਕਰ ਸਕੀਏ ਕਿਸੇ ਵੀ ਰੂਪ ਵਿੱਚ, ਕੋਈ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਸ਼ੁਰੂ, ਇੱਕ ਪ੍ਰੋਜੈਕਟ ਸ਼ੁਰੂ ਕੀਤਾ ਜਾਏ ਜਿਹੜਾ ਕਿ ਬੱਚਿਆਂ ਨੂੰ ਪੰਜਾਬੀ ਸਿਖਾ ਸਕੇ, ਉਹਨਾਂ ਨੂੰ ਪੜ੍ਹਾ ਸਕੇ, ਸਾਡੀ ਸ਼ੁਭਕਾਮਨਾਵਾਂ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹਾਂਗੇ। ਜੈਸਾ ਤੂੰ ਕਰੇ, ਇਹ ਮੇਰੀ ਖੁਦ ਕੀ ਇੱਕ ਸਪਿਰਚੁਅਲ ਜਰਨੀ ਹੈ, ਤਾਂ ਮੁਝੇ ਉਹ ਕਰਨੀ ਬਹੁਤ ਜ਼ਰੂਰੀ ਹੈ। ਤੋ ਇਸ ਲਈ ਮੈਨੇ ਨਿਸ਼ਚੈ ਕੀਆ ਕਿ ਜਹਾਂ ਜਹਾਂ ਪਰ ਵੀ ਗੁਰੂ ਨਾਨਕ ਦੇਵ ਜੀ ਜਹਾਂ ਪੈਦਲ ਗਏ ਥੇ, ਉਨ ਸਭ ਜਗ੍ਹਾਓਂ ਪਰ ਮੈਂ ਆਪਣੀ ਗਾੜੀ ਕੇ ਦੁਆਰਾ ਜਾਊਂਗਾ। ਤੋ ਗੁਰੂ ਨਾਨਕ ਦੇਵ ਜੀ ਕਾ ਜੋ ਚਾਰ ਉਦਾਸੀਆਂ ਥੀ, ਉਨ ਚਾਰੋਂ ਉਦਾਸੀਓਂ ਕੋ ਹਮ ਉਦਾਸੀਓਂ ਕੀ ਤਰੀਕੇ ਸੇ ਤੋ ਨਹੀਂ, ਲੇਕਿਨ ਹਾਂ, ਜਿਨ ਜਿਨ ਜਗ੍ਹਾਓਂ ਪਰ ਉਹ ਗਏ ਥੇ, ਉਨ ਸਾਰੀ ਜਗ੍ਹਾ ਪੇ ਹਮ ਜਾਏਂਗੇ। ਮੇਰਾ ਜੋ ਅਨੁਭਵ ਔਰ ਤਜੁਰਬਾ ਹੈ ਵੋ ਯੇ ਹੈ ਕਿ 90% ਸੇ ਜ਼ਿਆਦਾ ਦੁਨੀਆ ਮੇਂ ਹਰ ਇਨਸਾਨ ਜੋ ਵੋ ਕਰ ਰਹਾ ਹੈ, ਐਕਚੁਲੀ ਮੈਂ ਵੋ ਕਰਨਾ ਨਹੀਂ ਚਾਹਤਾ, ਕਰਨਾ ਕੁਛ ਔਰ ਚਾਹਤਾ ਹੈ, ਬਨਨਾ ਕੁਛ ਔਰ ਚਾਹਤਾ ਹੈ, ਔਰ ਵੋ ਕਰ ਕੁਛ ਔਰ ਰਹਾ ਹੋਤਾ ਹੈ। ਔਰ ਬੜੇ ਕਮ ਖੁਸ਼ਕਿਸਮਤ ਲੋਕ ਐਸੇ ਹੋਤੇ ਹੈ ਜਿਨਕੋ ਵੋ ਕਰਨੇ ਕਾ ਸੁਭਾਗ ਪ੍ਰਾਪਤ ਹੋਤਾ ਹੈ ਜੋ ਵੋ ਕਰਨਾ ਚਾਹਤੇ ਹੈਂ। ਐਜ਼ ਏ ਪੇਰੈਂਟ, ਮੈਂ ਅਗਰ ਬਿਜ਼ਨਸਮੈਨ ਹੂੰ ਤੋ ਮੈਂ ਚਾਹੂੰਗਾ ਕਿ ਮੇਰਾ ਬੱਚਾ ਵੀ ਬਿਜ਼ਨਸ ਕਰੇ, ਮੈਂ ਡਾਕਟਰ ਹੂੰ ਤੋ ਚਾਹੂੰਗਾ ਮੇਰਾ ਬੱਚਾ ਡਾਕਟਰ ਬਣੇ, ਲੇਕਿਨ ਉਸਕੋ ਡਾਕਟਰ ਨਹੀਂ ਬਣਨਾ, ਉਸਕੋ ਕੁਛ ਔਰ ਬਣਨਾ ਹੈ, ਤੋ ਉਸਕੋ ਕਰਨੇ ਦੇਣਾ ਚਾਹੀਏ ਜੋ ਵੋ ਕਰਨਾ ਚਾਹਤਾ ਹੈ। ਮੈਂ ਵੋ ਕਰ ਰਹਾ ਹੂੰ ਜੋ ਮੁਝੇ ਕਰਨਾ ਥਾ, ਆਜ 60 ਸਾਲ ਕੀ ਉਮਰ ਮੇਂ ਮੈਂ ਢੂੰਢਣਾ ਚਾਹਤਾ ਹੂੰ ਆਪਣੇ ਆਪ ਕੋ, ਮੈਂ ਢੂੰਢ ਰਹਾ ਹੂੰ ਸਿੱਖੀ ਕੇ ਉਨ ਅਸੂਲੋਂ ਕੋ ਜੋ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲੇ ਕਹੇ ਥੇ, ਔਰ ਉਸਕੋ ਕਰਨੇ ਕੇ ਲੀਏ ਹਮਨੇ ਤੈਅ ਕੀਆ ਕਿ ਹਮ ਆਪਣੀ ਕਾਰ ਸੇ ਜਹਾਂ ਜਹਾਂ ਗੁਰੂ ਨਾਨਕ ਦੇਵ ਜੀ ਪੈਦਲ ਗਏ ਥੇ ਵਹਾਂ ਵਹਾਂ ਹਮ ਜਾਏਂਗੇ। ਆਪ ਸਭ ਲੋਕ ਇਸ ਯਾਤਰਾ ਮੇਂ ਹਮਾਰੇ ਸਾਥ ਜੁੜੇ ਰਹੇ, ਇਸੀ ਕੀ ਮੈਂ ਕਾਮਨਾ ਕਰਤਾ ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Turban Traveller ਦੇ ਪ੍ਰਾਯੋਜਕ ਨੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ